हाँ जी वेलकम जी, आप सब का पंजाबी मीडिया चैनल पर सब भीर भैन बजुर्गों का बहुत बहुत स्वागत है जी। जिस तरह तुम्हें पता आप लैके आने वास्ते कुछ अपडेट्स, सो जो सूँ कोई नवी अपडेट्स मिलती है जी, कुछ इंपोर्टेंट चीज़ होंगी या इंपोर्टेंट खबर होंगी, सो उस वक्त असं तुम्हें पहली वीडियो से दस दीदा है। तो बाकी खबर वाली वीडियो जी शाम आती होंगी 7 बजे वाली, वह तो अपनी रोज़ आदियां आ। सो जितने कि साढ़े को टाइम थोड़ा जहाँ होंगे असं कोशिश करी दी है भी अपने वीर जी इनफॉर्मेशन जी होर दे दी जाए। सो लैके हाजिर आप थोड़ी जी कुछ नवी अपडेट्स ढे वास्ते, तो गल करेंगे इटली बारे, तो गल करेंगे नवे DPCM बारे भी जोड़ा अज जो नवा आप मिल जाना हूँ कुछ दिन तक। तो अज जी मीटिंग रखी गई है एक 12 बजे एक जी मीटिंग यदि पूरी हो चुकी है जी, तो उस तो बाद जी एक मीटिंग जी 5 बजे होनी है सिनाटो के जी मीटिंग होनी है 5 बजे, वो जो नवे जे रूल है तय किए जाएंगे। तो जल्द ही जरा आपको जो नवा DPCM जो कि 3 नंबर का DPCM होगा DPCM 3 जेड़े कि जल्द ही लागू जो करता जाऊगा। सो तुम दस दें जी कि चीज़ा बारे ये बारे गल की गई अज, तो ये चीज़ें आ वैलड जी हो सकता कल तो भी हो जाए, हो सकता परसों तो हो जाए, डेट हाले फिक्स नहीं हैगी, जो मर्जी सरकार कर सकती है जब चाहे तो, क्योंकि DPCM जो होंगे वीरो जड़े आ किसी भी वक्त लागू हो जाते हैं, तो वैसे लंबी डेट नहीं इन्हों की एक एट ए टाइम इन वैलड तुम कर सकते हैं जिदा मर्जी कर सकते, क्योंकि एक लेजे नहीं होंगे यह कोई ला नहीं होंगे, सिर्फ एक छोटा DPCM होंगे भी एमरजेंसी तौर पर तुम कदों भी इन वैलड कर सकते हैं। सो इस करके कोई पक्की डेट फिक्स नहीं हैगी हले, जो मर्जी जो एंटर हो सकता अपने वीर के। तो उस तो बाद जे अपने इटली राष्ट्रपति है माता रेला, उन्होंने भी अज्ज संसद गल की, उन्होंने कहा भी सरकार तो जे रिजोनी है जिन्हें भी स्टेट्स इतने दी सेंटर सेंटर की सरकार स्टेट्स की सरकार मिल के आपस के मिल के डिसाइड करना चाहिए भी किहड़े फैसले लेने हैं तो किहड़े नहीं लेने हैं। तो उन्होंने भी कहा भी हुण जिहड़ा वक्त आ चुका है भी सानूं जिहड़े आ कोई स्ट्रिक्ट फैसले लैण दी लोड़ है, क्योंकि जिहड़े अपने हालात जिहड़े आ ज़्यादा खराब हो रहे हैं। तो तुम दस दी जी जरा जो कल जरा जो नवा DPCM है साइन देते कल जो हो जाने हैं कलू, तो कल तो शायद यह लागू भी हो जाए पर साइन जे कल जो इतने हो जाने इस नवे DPCM से। हम तुम दस दें भी ये की चीज़ें जो नवी रखी गई हैं। सो पहली जी चेंज ये नवी चेंज की गई है जी कोपरी फोक को लैके, पहले जो कोपरी फोक सेगा तकरीबन रात के 11 बजे कोपरी फोक लगा रहे थे, हूँ नवा कोपरी फोक जो जो इन्होंने तकरीबन रात के 9 बजे ही लगा देना है, यानी कि रात के 9 बजे तुसी अपने घर तो जो बाहर नहीं निकल सकते जो कोपरी फोक आ जे DPCM जो कल ही आ जाता है तो कल तो ये चीज़ लागू आ, यानी जिदन भी आता उदन तो जो चीज़ें हैं भी वैलड हो जाएं। सो कोपरी फोक जी सरकार ने नवी जी मंग रखी अपनी ये दसया गया DPCM के भी जो कोपरी फोक आ वो जो 9 बजे जो आ जाना है, उस तो बाद जो भी रेस्टोरेंट आ वो जे बंद रहने डोमेनिका जिन्हें भी कोई भी एतवार हो उदन जो रेस्टोरेंट जिन्हें भी रेस्टोरेंट सारे जे बंद रहने। तो उस तो बाद जी होर एक वड्डी चीज़ ये है भी जो ट्रांसपोर्ट तो पब्लिक आ जोड़ा कि हूँ इस वेल 80% की कैपेसिटी के चलता पाया आ, उस 80% की कैपेसिटी को घटा के इन्होंने 50% की कैपेसिटी जी कर दी जाऊगी, जिदा कि पहला की पहली लहर के जी 80 द्वारा करती सी हूँ 80 तो घटा के 50% जी करन दी मंग रखी गई है, जी कि एक वधिया गल है क्योंकि पब्लिक ट्रांसपोर्ट जो 80% के नाल भी फुल भरिया हों, 100 तो भी ज़्यादा परसेंटेज वैसे होंगी है ग्राउंड रियलिटी की जो आप गल करिए सरकार की अख च वो 80% होंगे पर आप सच जी असल जी गल है वो 100% तो भी उत्ते होंगी कपैसिटी जी, तो वह जी हूँ 80% घटा के जी 50% लैके आ रहे हैं। तो उस तो बाद स्टॉप मूजेई है मोस्तरे, यानी कि कितने भी कोई मेले वगैरह लगते हैं जितने भी म्यूजियम वगैरह जिन्हें भी है इन्हों सारे कुछ जोड़ा आ स्टॉप जो लगाता जाऊगा, खासकर जी जोरनी फेस्टिवी या प्रे फेस्टिवी आ जो भी कोई फेस्टिवल हो उस दिन कोई भी मोस्तरे नहीं लगन गए, उस दिन जी म्यूजियम आ बंद करते जाएंगे, जो जी जोरनी प्रे फेस्टिवी होंगी जानी कि फैसटिवल तो पहले जी जोरनीज होंगे उन्होंने चीज़ें जी बंद कर दी जाएंगी। उस तो बाद जो नवा ओब्लीगेटरी जो काम है भी दिदातिका डिस्टेंस पैरेलल स्कूल सुपरियोर, यानी कि दिदातिका डिस्टेंस जो सुपरियोर वास्ते जो इन्होंने पक्का कर दिता गया है। उस तो बाद जी होर एक जी नवी चीज़ ये भी जो स्कूल तो भी बंद करे स्कूल के नाल नाल जी नेगोसी आ जी दुकाना आ जा जी पारूकियरी दुकाना जड़िया बाल कटाने वाली दुकाना आ बार के रेस्टोरेंट जोड़े आ इन्हों भी रोक लगेगी, क्योंकि RT लैवल के नाल चैक की करना आ जे स्टेट के RT लैवल जोड़ा ज़्यादा आ उस स्टेट के स्ट्रिक्ट रूल जो ज़्यादा अपलाई होंगे, यानी कि थोड़ी जी छूट सरकार ने दी आ अपनी अपनी स्टेट्स में भी तुम अपने RT लैवल के हिसाब के नाल रिस्ट्रिक्शन लगाओ, जे ता RT लैवल ज़्यादा आ इंग्लिश RT ज़्यादा उस वक्त तुम अपना सारा कुछ बंद कर दो, जो RT लैवल बहुत घट आ जिदा कि कई स्टेट्स के काफ़ी घट केस आ रहे हैं उन्होंने हो सकता भी वो जोड़े आ बार रेस्टोरेंट वगैरह खुले रहन। तो उस तो बाद जो नैशनल लैवल की गल करिए पूरी इटली जो कोपरी फोक की गल पहले हुई थी तकरीबन 6 बजे की भी 6 बजे तो जो कोपरी फोक वह लगाता जाए वो काफ़ी बहस होने लग गई थी पार्लीमेंट के भी 6 बजे कोपरी फोक ला के सूँ ज़्यादा औखा
ਜ਼ਿੰਦਗੀ ਜ਼ਿਆਦਾ ਔਖੀ ਹੋ ਜਾਣੀ ਆ, ਸੋ 6 ਵਜੇ ਨਾ ਲਗਾਇਆ ਜਾਵੇ। ਅਤੇ ਹੁਣ ਇੱਕ ਫੈਸਲੇ 'ਤੇ ਆਇਆ, ਪਹਿਲਾਂ ਕਹਿੰਦੇ ਸੀ ਕਿ ਵੀ 10 ਵਜੇ ਕੋਪਰੀ ਫੋਕੋ ਲਗਾ ਦਿੰਦੇ ਆ, ਹੁਣ 10 ਵਜੇ ਤੋਂ 1 ਘੰਟਾ ਪਹਿਲਾਂ ਕਰਕੇ ਨੇ ਕਿ 9 ਵਜੇ ਕਿਹਾ ਵੀ 9 ਵਜੇ ਹੀ ਕੋਪਰੀ ਫੋਕੋ ਜਿਹੜਾ ਲਗਾ ਦੇਵੇ, ਅਤੇ ਇਹ ਜਿਹੜਾ ਸ਼ਾਇਦ ਜਿਹੜਾ ਫਿਕਸ ਹੋ ਜਾਵੇ ਵੀ 9 ਵਜੇ ਕੋਪਰੀ ਫੋਕੋ ਜਿਹੜਾ ਲਗਾ ਦਿੱਤਾ ਜਾਵੇ ਹਰ ਰੋਜ਼। ਅਤੇ ਤੁਹਾਨੂੰ ਦੱਸ ਦਈਏ ਵੀ ਜਿਹੜਾ ਸਕੋਲਰ ਦਾਤੇਗਾ ਦਿਸਤਾਂਸ ਜਿਹੜਾ ਫਿਲਹਾਲ ਤਾਂ ਹਾਲੇ ਸੁਪਰੀਓਰੇ ਵਾਸਤੇ, ਜਿਹੜੇ ਸਕੂਲ ਸਿਕੰਦੂ ਗ੍ਰਾਉ ਦੇ ਸੁਪਰੀਓਰੇ ਆ ਉਹਨਾਂ ਵਾਸਤੇ ਆ। ਅਤੇ ਮੈਂ ਤੁਹਾਨੂੰ ਦੱਸ ਦਈਏ ਜੀ, ਇਸ ਵਾਰ ਚੇਂਜਿੰਗ ਇਹਦੇ ਵਿੱਚ ਇਹ ਕੀਤੀ ਗਈ ਹੈ ਵੀ ਪਹਿਲਾਂ 75% ਸੀ ਦਾਤੇਗਾ ਦਿਸਤਾਂਸ ਆ, ਹੁਣ 100% ਹੀ ਦਾਤੇਗਾ ਦਿਸਤਾਂਸ ਆ ਬੱਚੇ ਨੂੰ ਕਰਾਈ ਜਾਊਗੀ, ਯਾਨੀ ਕਿ 100% ਹੀ ਬੱਚੇ ਆਪਣੇ ਘਰ ਦੇ ਵਿੱਚ ਰਹਿਣਗੇ, ਖਾਸ ਕਰ ਜਿਹੜੇ ਸੁਪਰੀਓਰੇ ਵਾਲੇ ਬੱਚੇ ਆ। ਅਤੇ ਉਸ ਤੋਂ ਬਾਅਦ ਵੀਰੋ, ਜੇ ਸਾਨੂੰ ਕੋਈ ਕਮੈਂਟ ਆਪਣਾ ਵੀਰ ਕਰਨਾ ਚਾਹੇ ਸਾਨੂੰ ਜੇ ਪੁੱਛ ਲਿਆ ਕਰੋ ਕਮੈਂਟ ਕਰਕੇ, ਕਿਉਂਕਿ ਸਾਡੇ ਕੋਲ ਜਿੱਦਣ ਵੀ ਟਾਈਮ ਹੁੰਦਾ ਸੀ ਤੁਹਾਨੂੰ ਉਸੇ ਵੇਲੇ ਰਿਪਲਾਈ ਕਰ ਦਈਦਾ, ਵੈਸੇ ਕਾਫੀ ਵੀਰਾਂ ਦਾ ਰਿਪਲਾਈ ਕਰ ਦਈਦਾ ਹੁੰਦਾ। ਜੇ ਕਿਸੇ ਨੂੰ ਕੋਈ ਕੋਈ ਸਵਾਲ ਪੁੱਛਣਾ ਹੋਵੇ ਸਾਨੂੰ ਜ਼ਰੂਰ ਪੁੱਛ ਸਕਦੇ ਹੋ, ਤੁਸੀਂ ਕਮੈਂਟਾਂ ਦੇ ਵਿੱਚ ਹੀ ਨੀਚੇ ਕਰਦਿਆ ਕਰੋ। ਬਾਕੀ ਸਾਡੀ ਵੈਬਸਾਈਟ ਵੀ ਵੀਰੋ ਹੈਗੀ ਆ punjabimichi.com, ਬਟ ਉਹ ਅਸੀਂ ਯੂਜ਼ ਨਹੀਂ ਕਰਦੇ ਕੋਈ ਟਾਈਮ ਦੀ ਪ੍ਰੋਬਲਮ ਹੋਣ ਕਰਕੇ, ਸਾਡੇ ਕੋਲ ਕੋਈ ਵੀ ਚੀਜ਼ ਜਿਹੜੀ ਆ ਯੂਜ਼ ਨਹੀਂ ਕਰ ਹੁੰਦੀ। ਸਾਡੀ ਐਪ ਵੀ ਹੈਗੀ ਆ ਬਣੀ ਹੋਈ ਆ ਪੰਜਾਬੀ ਮੀਚੀ ਦੇ ਨਾਂ 'ਤੇ ਪਲੇ ਸਟੋਰ, ਤੁਸੀਂ ਜਾ ਕੇ ਦੇਖ ਸਕਦੇ ਆ, ਬਟ ਅਸੀਂ ਯੂਜ਼ ਨਹੀਂ ਕਰੀਦਾ ਕਿਉਂਕਿ ਟਾਈਮ ਦੀ ਪ੍ਰੋਬਲਮ ਹੋਣ ਕਰਕੇ ਚੀਜ਼ਾਂ ਜਿਹੜੀਆਂ ਨਹੀਂ ਯੂਜ਼ ਕਰ ਹੁੰਦੀਆਂ ਸਾਡੇ ਕੋਲ। ਸੋ ਇਸ ਕਰਕੇ ਇਹ ਰਿਕੁਐਸਟ ਹੈ ਵੀਰੋ ਵੀ ਤੁਸੀਂ ਜਿਹੜੇ ਸਾਨੂੰ ਯੂਟਿਊਬ ਦੇ ਨੀਚੇ ਹੀ ਕੋਈ ਜਿਹੜੇ ਕਮੈਂਟ ਹੋਵੇ ਤਾਂ ਇੱਥੇ ਹੀ ਕਰਦਿਆ ਕਰੋ, ਕਿਉਂਕਿ ਇਹ ਸਾਡੇ ਵਾਸਤੇ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਫਿਰ। ਉਸ ਤੋਂ ਬਾਅਦ ਜੀ ਇੱਕ ਹੋਰ ਜਿਹੜੀ ਵੱਡੀ ਪ੍ਰੋਬਲਮ ਇਹ ਹੈ ਵੀ ਡਾਕਟਰਾਂ ਦੀ ਜਿਹੜੀ ਘਾਟ ਹੋਊਗੀ ਇਟਲੀ ਦੇ ਵਿੱਚ, ਸਪੈਸ਼ਲਿਸਟ ਜਿਹੜੇ ਬੰਦੇ ਆ ਉਹ ਜਿਹੜੇ ਘੱਟ ਗਏ ਆ। ਅਤੇ ਹੋਸਪਿਟਲਾਂ ਵਾਲਿਆਂ ਨੇ ਜਿਹੜੀ ਪੂਰੀ ਏਜੰਸੀ ਜਿਹੜੀ ਆ ਉਹਨਾਂ ਨੇ ਜਿਹੜਾ ਆ ਇਸ ਵੇਲੇ ASL ਜਾਂ ਜਿਹੜੀ ਜਿੰਨੇ ਵੀ SSN ਦੇ ਜਿਹੜੇ ਵੀ ਜਿੰਨੇ ਵੀ ਬੰਦੇ ਆ ਉਹਨਾਂ ਜਿਹੜੀਆਂ ਏਜੰਸੀਆਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਹੋਸਪਿਟਲਾਂ ਵਾਲਿਆਂ ਨੇ ਵੀ ਸਾਡੇ ਕੋਲ ਜਿਹੜੇ ਸਪੈਸ਼ਲਿਸਟ ਬੰਦੇ ਜਿਹੜੇ ਘੱਟ ਗਏ ਆ ਉਹਨਾਂ ਦੀ ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਜ਼ਿਆਦਾ ਜਿਹੜਾ ਹਾਇਰ ਕੀਤਾ ਜਾਵੇ ਬੰਦੇ, ਕਿਉਂਕਿ ਉਹ ਕਹਿ ਰਹੇ ਆ ਵੀ ਸਾਰੀ ਜਿਹੜੀ ਸਿਚੁਏਸ਼ਨ ਨੇ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹਸਪਤਾਲਾਂ ਦੀ। ਅਤੇ ਇਹ ਅਸੀਂ ਨਹੀਂ ਚਾਹੁੰਦੇ ਵੀ ਉਹ ਕੰਮ ਪਿਛਲੇ ਸਾਲ ਸਾਡੇ ਨਾਲ ਆਪਣੀ ਪਹਿਲੀ ਲਹਿਰ ਦੇ ਵਿੱਚ ਹੋਇਆ ਉਹੀ ਕੰਮ ਜਿਹੜਾ ਦੁਬਾਰਾ ਹੋਵੇ। ਸੋ ਉਸ ਕਰਕੇ ਇਹਨਾਂ ਨੂੰ ਕਾਹਲੀ ਆ ਇਸ ਵਕਤ ਵੀ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਸਾਡੇ ਜਿਹੜੇ ਆ ਤੁਸੀਂ ਹੋਸਪਿਟਲਾਂ ਦੇ ਵਿੱਚ ਡਾਕਟਰ ਜਿਹੜੇ ਆ ਕਿਸੇ ਵੀ ਤਰੀਕੇ ਦੇ ਨਾਲ ਹਾਇਰ ਕੀਤੇ, ਨਵੇਂ ਹਾਇਰ ਕਰੋ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਣੀ ਵਿਨੇਤੂ ਸਟੇਟ ਦੀ ਲੂਕਾ ਜ਼ਾਇਆ ਦੀ, ਇਹਨਾਂ ਨੇ ਕਿਹਾ ਵੀ ਜਿਹੜੇ ਮੈਦੀਸ਼ੀ ਆ ਜਿਹੜੇ ਵੀ ਮੈਦੀਸ਼ੀ ਜਿੰਨੇ ਵੀ ਹੈਗੇ ਆ, ਜੇ ਉਹ ਆਪਣਾ ਤੰਪੂਨੀ ਨਹੀਂ ਕਰਾਉਂਦੇ ਹੈਗੇ, ਆਪਣੇ ਟੈਸਟ ਜਿਹੜੇ ਨਹੀਂ ਕਰਾਉਂਦੇ, ਤਾਂ ਉਹਨਾਂ ਨੂੰ ਜਿਹੜੀ ਆ ਸਜ਼ਾ ਮਿਲ ਸਕਦੀ ਹੈ, ਸੰਸੀ ਹੋਣੀ ਇਹਨਾਂ ਨੂੰ ਮਿਲ ਸਕਦੀ ਆ। ਅਤੇ ਉਹ ਕਹਿੰਦੇ ਵੀ ਓਬਲੀਗਾਟੋਰੀ ਉਹ ਆ ਜਿਹੜੇ ਡਾਕਟਰ ਆ ਜਿੰਨੇ ਵੀ ਮੈਦੀਸ਼ੀ ਹੈਗੇ ਉਹਨੂੰ ਆਪਣਾ ਟੈਸਟ ਜਿਹੜਾ ਕਰਾਉਣਾ ਪੈਣਾ ਆ, ਜਿਹੜੇ ਬੰਦਾ ਨਹੀਂ ਕਰੂਗਾ ਟੈਸਟ ਫਿਰ ਉਹਨੂੰ ਅਸੀਂ ਜਿਹੜੀ ਆ ਉਹਦੇ ਹਿਸਾਬ ਨਾਲ ਪਨਿਸ਼ਮੈਂਟ ਵੀ ਡਾਕਟਰ ਨੂੰ ਮਿਲ ਸਕਦੀ ਆ, ਯਾਨੀ ਕਿ ਇਹਨੂੰ ਸਜ਼ਾ ਵੀ ਦੇ ਸਕਦੇ ਹਾਂ ਕਿ ਤੁਸੀਂ ਟੈਸਟ ਨਹੀਂ ਕਰਾ ਰਿਹਾ ਜੇ ਕੋਈ ਡਾਕਟਰ ਆਪਣਾ। ਸੋ ਇਹ ਇੰਪੋਰਟੈਂਟ ਖਬਰ ਆ ਉਹਨਾਂ ਵਾਸਤੇ। ਅਤੇ ਉਸ ਤੋਂ ਬਾਅਦ ਜੀ ਗੱਲ ਕਰੀਏ ਬੈਲਾਨੋਵਾ ਦੀ, ਜਿਹੜੇ ਕਿ ਇੱਥੇ ਦੇ ਮੰਤਰੀ ਆ ਉਹਨਾਂ ਦਾ ਕਹਿਣਾ ਆ ਵੀ ਜਿਹੜੇ ਫੀਲ ਆਏ ਸੁਪਰ ਮਾਰਕਾ ਦੀ ਪਹਿਲਾਂ ਸਕੋਰਤਾ, ਯਾਨੀ ਕਿ ਜਿਹੜੀਆਂ ਲਾਈਨਾਂ ਲੱਗੀਆਂ ਪਈਆਂ ਇਸ ਵੇਲੇ ਸੁਪਰ ਮਾਰਕੀਟਸ ਦੇ ਬਾਹਰ, ਕਿਉਂਕਿ ਲੋਕਾਂ ਨੂੰ ਡਰ ਦੁਬਾਰਾ ਪੈ ਚੁੱਕਾ, ਜੋ ਪਹਿਲੇ ਲਹਿਰ ਦੇ ਵਿੱਚ ਕੰਮ ਹੋਇਆ ਸੀਗਾ, ਡਰ ਇਹ ਆ ਵੀ ਲੋਕਾਂ ਨੂੰ ਕਿਤੇ ਸਮਾਨ ਨਾ ਮੁੱਕ ਜਾਵੇ ਅਤੇ ਅਸੀਂ ਆਪਣਾ ਸਮਾਨ ਹੈ ਵੱਧ ਤੋਂ ਵੱਧ ਜਿਹੜਾ ਇਕੱਠਾ ਕਰਕੇ ਰੱਖ ਲਈਏ, ਕਿਉਂਕਿ ਪਤਾ ਨਹੀਂ ਹੈਗਾ ਵੀ ਲੋਕਡਾਊਨ ਕਿੱਦਾਂ ਤੋਂ ਲੱਗ ਜਾਣਾ। ਉਹਦੇ ਕਰਕੇ ਬਾਹਰ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਮਾਰਕੀਟਸ ਦੇ ਬਾਹਰ, ਪਰ ਜਿਹੜੀਆਂ ਕੋਈ ਚੰਗੀ ਗੱਲ ਨਹੀਂ ਗੀ। ਅਤੇ ਬੈਲਾਨੋਵਾ ਨੇ ਇਹਨਾਂ ਨੇ ਰਿਕੁਐਸਟ ਕੀਤੀ ਆ ਵੀ ਸਾਡੇ ਕੋਲ ਸਾਰਾ ਸਮਾਨ ਵੀਰੋ ਹੈਗਾ ਆ, ਸਾਡਾ ਐਗਰੀਕਲਚਰ ਦਾ ਕੰਮ ਇਹਨਾਂ ਵੀ ਹੈਗਾ, ਸਾਰਾ ਚੱਲੀ ਜਾਂਦਾ ਸਹੀ, ਕੋਈ ਵੀ ਡਰਨ ਵਾਲੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਜੋ ਤੁਹਾਨੂੰ ਪਹਿਲਾਂ ਮਿਲਦਾ ਰਿਹਾ ਤੁਹਾਨੂੰ ਹੁਣ ਵੀ ਮਿਲਦਾ ਰਹੂਗਾ। ਅਤੇ ਲੋਕਾਂ ਨੂੰ ਰਿਕੁਐਸਟ ਕੀਤੀ ਜ਼ਿਆਦਾ ਸਮਾਨ ਆਪਣੇ ਘਰਾਂ ਵਿੱਚ ਭਰ ਕੇ ਨਾ ਰੱਖੋ, ਜਿਨ੍ਹਾਂ ਨੇ ਨੈਸੈਸਰੀ ਹੈਗਾ ਉਹਨਾਂ ਕੀ ਰੱਖੋ, ਕਿਉਂਕਿ ਉਹ ਕਹਿੰਦੇ ਵੀ ਜਿਹੜੀ ਪ੍ਰੋਡਕਸ਼ਨ ਸਾਡੀ ਚੱਲੀ ਜਾਂਦੀ ਵੀ, ਸੋ ਇਸ ਕਰਕੇ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ। ਉਸ ਤੋਂ ਬਾਅਦ ਇੱਕ ਵੱਡੀ ਖੁਸ਼ਖਬਰੀ ਹੈਗੀ ਆ ਜੀ, ਐਸਟਰਾਜ਼ੇਨੇਕਾ ਦੀ ਜਿਹੜੀ ਕਿ ਕੰਪਨੀ ਵੈਕਸੀਨ ਤਿਆਰ ਕਰਦੀ ਪਈ ਆ, ਉਹਨਾਂ ਨੇ ਕਿਹਾ ਵੀ ਜਿਹੜੀ ਆਪਣੀ ਵੈਕਸੀਨ ਦਾ ਜਿਹੜੀ ਡਿਸਟ੍ਰੀਬਿਊਸ਼ਨ ਹੈ ਜਿਹੜੀ ਆ ਉਹ ਮਾਰਚ ਤੱਕ ਜਿਹੜੀ ਆ ਸ਼ੁਰੂ ਕਰਤੀ ਜਾਊਗੀ। ਡਿਸਟ੍ਰੀਬਿਊਸ਼ਨ ਅਵਨਜ਼ਾਤਾ ਜਿਹੜਾ ਕੀ ਹੁੰਦਾ ਆ, ਯਾਨੀ ਕਿ ਹਾਈ ਲੈਵਲ 'ਤੇ ਡਿਸਟ੍ਰੀਬਿਊਸ਼ਨ ਵੀ ਉਹਨਾਂ ਜਿਹੜੀ ਆ ਸ਼ੁਰੂ ਕਰਤੀ ਜਾਊਗੀ, ਅਤੇ ਜਿਹੜੇ ਜਿਹਨਾਂ ਦੇਸ਼ਾਂ ਜ਼ਿਆਦਾ ਲੋੜ ਹੈ ਉਹਨਾਂ ਜਿਹੜੀ ਆ ਆਪਣੀ ਜਲਦ ਤੋਂ ਜਲਦ ਜਿਹੜੀ ਵੈਕਸੀਨ ਪਹੁੰਚਾ ਦਿੱਤੀ ਜਾਊਗੀ। ਸੋ ਇੱਕ ਉਮੀਦ ਦੀ ਕਿਰਨ ਹੈਗੀ ਆ ਜੀ ਵੀ ਮਾਰਚ ਤੱਕ ਸ਼ਾਇਦ ਆਪਣੇ ਇਟਲੀ ਵਿੱਚ ਵੀਰੋ ਵੈਕਸੀਨ ਇਹ ਆ ਜਾਵੇ। ਸੋ ਬਾਕੀ ਵੀਰੋ ਜ਼ਿਆਦਾ ਲੰਬੀ ਨਹੀਂ ਕਰਨੀ ਆਪਣੀ ਵੀਰੋ, ਮੇਰੇ ਛੋਟੀ ਜਿਹੀਆਂ ਅਪਡੇਟ ਸੀਗੀਆਂ ਪਰ ਇੰਪੋਰਟੈਂਟ ਸੀਗੀਆਂ ਤਾਂ ਕਰਕੇ ਤੁਹਾਨੂੰ ਦੱਸੀਆਂ ਆ। ਸੋ ਚੰਗੀ ਲੱਗੀ ਤਾਂ ਇੱਕ ਲਾਈਕ ਕਰ ਦਿਓ, ਤੁਸੀਂ ਆਪਣੇ ਕੀਮਤ ਸਮਾਂ ਕੱਢ ਕੇ ਵੀਡੀਓ ਦੇਖੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਅਤੇ ਮਿਲਦੇ ਹਾਂ ਜੀ ਆਪਾਂ ਹੁਣ ਰਾਤ ਆਪਣੀ ਸ਼ਾਮਾਂ ਦੀ ਵੀਡੀਓ ਵਿੱਚ 7 ਵਜੇ ਵਾਲੀਆਂ 'ਚ। ਸੋ ਤਦ ਤੱਕ ਲਈ ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ, ਅਤੇ ਉਮੀਦ ਕਰਦੇ ਹਾਂ ਵੀ ਜਿਹੜੇ ਕੇਸ ਹੈ ਕੋਈ ਥੋੜ੍ਹੇ ਜਿਹੇ ਘੱਟ ਜਾਣ ਕੱਲ੍ਹ ਦੇ ਨਾਲੋਂ। ਸੋ ਮਿਲਦੇ ਹਾਂ ਜੀ ਅਗਲੀ ਖਬਰ ਵਿੱਚ। ਸੋ ਤਦ ਤੱਕ ਲਈ ਸਭ ਵੀਰਾਂ ਭੈਣਾਂ ਦਾ ਬਜ਼ੁਰਗਾਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।